हाँ जी, सत श्री अकाल दोस्तों, मैं तुहाडा आपदा मनप्रीत सैफदीपुर। तुसीं मोस्टली मैनू मतलब जिन्ने जानते हो तुसीं सारयां ने देखे ही है मेरे बारे पिया ही है सारी सोशल लाइफ मेरी पास लाइफ सब नूं पता। मैं तुहानूं ना एक चीज़ शेयर करदा, जे इंसान जिंदगी चाहे तो किसी भी जगह तो वापस मुड़ सकता। जिद्दां बंदा कह दिंदा भी जिहड़ा गैंगस्टर भी जे भटक जांदे ने तां उह वापस नहीं आ सकदे, या जिहड़ा नशा करदा उह वापस नहीं आ सकदा, है ना। तो या कोई मतलब किसी प्रकार का भी हालातों चो बंदा, पर मेरी मननी आ जो मैं आपकी प्रैक्टिकल गल शेयर करदा तुहाडे नाल, मैं लाइफ के ओह पड़ा देखे आ जिन्ना च मैनू एक टाइम ए लगता सी मैं जिंदगी वापस नहीं आ सकता। मैं जेल दौरान मेरे यहोजे रिलेशन सके जो पहला भी सी जेल च रहते रहन भी मैं अज तुसी देख ही रहे हो जो तुसी सोशल मीडिया से, मैनू नहीं लगता जिन्ना नाल मैं जेल कट्टी आ उन्हां चों अज एक भी बंदा नहीं बचा। गल की सी, मैनू मेरा परिवार दिखन लग गया सी। जे जदों क्यों दिखन लग गया सी, मैनू आपदे बच्चे देखते सीगे, मैनू आपदे माँ बाप देखते सीगे, मैनू आपदी स्टेटस समाज जिंदगी दिख रही सी मेरी जिंदगी कित्थे आ। तो हुण मैं वापस आना चाहुंदा सी, वापस आउण नूं मैनू चाहीदा की सी? वापस आउण नूं एक बंदे नूं नवीं जिंदगी की शुरुआत करनी पैंदी है। नवीं जिंदगी की शुरुआत कित्थों करनी पैंदी है? जदों एक नवां बेस बनाउणा पैंदा, सब कुछ नवां, तां उहदे लई पिछली जिंदगी छड्डनी पैंदी है। तां साडी पास्ट, मेरी पास्ट जिंदगी साडे शराब दे ठेके सी, उह लाइन ही इदां दी सी, लड़ाई झगड़े दुश्मनी ते हर घड़ी मतलब जान साह मेरे ना ऐ हुंदी सी भी जिंद हुण गई हुण गई हुण गई, है ना। इत्थे तुहानूं चार बंदे हमेशा नाल रहणे हथियारां वाले, आपदे नींद नहीं आउणी, जे रात नूं फोन आ जाणा पहलां दिमाग ते स्ट्रैस हुंदा सी भी सुख शांति होवे जित्थों वी आ। पर जदों उह सारा कुछ एकदम, जे मैं परिवर्तन चाहुंदा सी तां मैनूं छड्डना पैणा सी, ते मैं उह छड्डिया। ते चलो छड्डिया कि मैनूं परमात्मा वल्लों नशा मेरे कोल पूरे टॉप ते सीगा, कर रहे सी, जिंदगी मेरी आउट ऑफ ट्रैक तों बाहर सीगी। ਤਾਂ ਸਾਡੇ ਬਾਬਾ ਜੀ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਇੱਦਾਂ ਘੋੜਿਆਂ ਦਾ ਕੰਮ ਕਰ, ਵੀ ਇਹ ਸ਼ਰਾਬ ਦੀ ਲਾਈਨ ਛੱਡ ਦਿਓ ਅਤੇ ਘੋੜਿਆਂ ਦਾ ਕੰਮ ਕਰੋ। ਚਲੋ ਜਦੋਂ ਘੋੜਿਆਂ ਦਾ ਮੈਨੂੰ ਇੱਕ ਇਸ ਉਸ ਘਟਨਾ ਕੋਈ ਬਦਲਣਾ ਚਾਹੁੰਦਾ ਸੀਗਾ ਅਤੇ ਰਾਹ ਹੈ ਨਹੀਂ ਸੀ, ਇੱਕ ਫਸਟ ਸਟੈਪ ਸੀਗਾ, ਪੌੜੀ ਚੜ੍ਹਨੀ ਸੀਗੀ, ਪਰ ਮੈਨੂੰ ਅੱਗੇ ਦਿਖ ਨਹੀਂ ਰਿਹਾ ਸੀ ਕੁਛ ਵੀ, ਮੈਨੂੰ ਨਹੀਂ ਲੱਗਦਾ ਸੀ ਮੈਂ ਬਚੂੰਗਾ ਜਾਂ ਨਹੀਂ ਬਚੂੰਗਾ ਇਸ ਤੋਂ। ਪਰ ਹੋਇਆ ਕਿ ਚਲੋ ਇੱਕ ਘੋੜਾ ਆ ਗਿਆ, ਘੋੜਾ ਵੀ ਕਿਵੇਂ ਆਇਆ ਵੀ ਉਹ ਵੀ ਇੱਕ ਬਹੁਤ ਲੰਬੀ ਥਿਓ ਸਭ ਨੂੰ ਪਤਾ ਹੀ ਹੈ ਮੋਸਟਲੀ। ਤਾਂ ਮੈਨੂੰ ਸੰਤਾਂ ਨੇ ਘੋੜੀ ਗਿਫਟ ਕੀਤੀ। ਜਦੋਂ ਘੋੜੀ ਆਈ ਤਾਂ ਮੇਰਾ ਸਮਾਂ ਐਸਾ ਬਤੀਤ ਹੋਣ ਲੱਗਾ ਉਹਦੇ ਨਾਲ ਵੀ ਮੈਂ ਘਰੋਂ ਬਾਹਰ ਨਿਕਲਣਾ ਬੰਦ ਕਰਤਾ, ਕਿਉਂਕਿ ਉਹਦੇ 'ਚ ਤੁਹਾਨੂੰ ਤਿੰਨ ਚੀਜ਼ਾਂ ਛੱਡਣੀਆਂ ਪੈਂਦੀਆਂ, ਪੀਪਲ ਪਲੇਸ ਥਿੰਗਸ, ਵੀ ਤੁਹਾਨੂੰ ਉਹ ਲੋਕ ਛੱਡਣੇ ਪੈਂਦੇ ਨੇ, ਤੁਹਾਨੂੰ ਉਹ ਜਗ੍ਹਾ ਛੱਡਣੀਆਂ ਪੈਂਦੀਆਂ ਨੇ ਜਿਹਦੇ ਨਾਲ ਤੁਸੀਂ ਕਨੈਕਟਡ ਸੀਗੇ ਕਿਸੇ ਵੀ ਮਾੜੇ ਕਰਮ ਦੌਰਾਨ, ਤੁਹਾਨੂੰ ਉਹ ਚੀਜ਼ਾਂ ਛੱਡਣੀਆਂ ਪੈਂਦੀਆਂ, ਸਾਰੀਆਂ ਥਿੰਗਸ ਆ ਜਾਂਦੀਆਂ ਵਿੱਚ, ਠੀਕ ਆ। ਤਾਂ ਕੀ ਆ, ਮੈਨੂੰ ਇੱਕ ਟਾਈਮ ਆਇਆ ਸੀ ਵੀ ਮੈਂ ਆਪਦੇ ਹਥਿਆਰ ਵੀ ਆਪਦੇ ਨਾਲੋਂ 6 ਮਹੀਨੇ 7 ਮਹੀਨੇ ਪਾਸੇ ਕਰਤੇ, ਮੈਂ ਘਰੋਂ ਨਿਕਲਣਾ ਬੰਦ ਕਰਤਾ, ਲੋਕਾਂ ਕੋਲ ਜਾਣਾ, ਘਰੋਂ ਨਿਕਲਣਾ, ਮਿਲਣਾ ਹੀ ਬੰਦ ਕਰਤਾ। ਤਾਂ ਕਿ ਉਸ ਦੌਰਾਨ ਜੋ ਮੈਂ ਘੋੜੇ ਦੇ ਨਾਲ ਕਨੈਕਟਡ ਸੀਗਾ, ਮੈਂ ਇੰਨੀ ਮੇਰੀ ਲਾਈਫ 'ਚ ਪਰਿਵਰਤਨ ਆਇਆ ਵੀ ਹੌਲੀ ਹੌਲੀ। ਉਸ ਤੋਂ ਬਾਅਦ ਮੈਂ ਕਬੂਤਰ ਲੈ ਆ, ਕਬੂਤਰਾਂ ਤੋਂ ਬਾਅਦ ਮੈਨੂੰ ਇਹੋ ਜਿਹਾ ਪ੍ਰੇਮ ਪਿਆ ਵੀ ਮੈਂ ਜਾਨਵਰਾਂ ਦਾ, ਫਿਰ ਮੈਂ ਮੁਰਗੇ ਲਿਆਉਣ ਲੱਗ ਪਿਆ, ਹਾਲਾਂਕਿ ਅਸੀਂ ਖਾਂਦੇ ਨਹੀਂ ਸੀ ਪਰ ਮੈਨੂੰ ਸ਼ੌਂਕ ਸੀ ਦਾ ਟਹਿਲਦੇ ਹੋਣਾ। ਫਿਰ ਮੇਰੇ ਦੋਸਤ ਨੇ ਮੈਨੂੰ ਬਤਕਾਂ ਗਿਫਟ ਕਰਤੀਆਂ, ਅਤੇ ਕੀ ਉਹ ਡੇ ਬਾਏ ਡੇ ਮੇਰੇ ਇੱਕ ਪਰਮਾਤਮਾ ਨੂੰ ਫਾਰਮ 'ਤੇ ਐਡੀਸ਼ਨ ਹੁੰਦੀ ਰਹੀ, ਅਤੇ ਮੈਨੂੰ ਵੀ ਨਹੀਂ ਪਤਾ ਲੱਗਾ ਮੇਰਾ ਟਾਈਮ ਕਦੋਂ ਨਿਕਲਣ ਲੱਗ ਗਿਆ ਲਾਈਫ ਦਾ। ਹੁਣ ਅੱਜ ਐਂ ਲੱਗਦਾ ਹੁੰਦਾ ਵੀ ਮੈਨੂੰ ਪਤਾ ਹੀ ਨਹੀਂ ਲੱਗਦਾ ਸਵੇਰੇ ਕਦੋਂ ਉੱਠਦਾ ਅਤੇ ਕਦੋਂ ਮੈਨੂੰ ਰਾਤ ਪੈ ਜਾਂਦੀ। ਤਾਂ ਕੀ ਉਹ ਪਰਿਵਰਤਨ ਲਿਆਉਣ ਲਈ, ਜ਼ਿੰਦਗੀ ਦੇ ਪਰਿਵਰਤਨ ਵਾਸਤੇ ਮੈਨੂੰ ਇੱਕ ਅਲੱਗ ਚੀਜ਼ ਚਾਹੀਦੀ ਸੀ, ਤਾਂ ਮੈਨੂੰ ਰੱਬ ਨੇ ਗਿਫਟ ਕੀਤੇ ਘੋੜੇ। ਪਰ ਘੋੜਿਆਂ ਨਾਲ ਕੀ ਹੋਇਆ, ਇੱਕ ਟਾਈਮ ਤੱਕ ਤਾਂ ਮੈਂ ਨਾਲ ਵੈਸੇ ਕਨੈਕਟਡ ਸੀ ਵੀ ਆਪਦਾ ਜਿਵੇਂ ਸ਼ੌਂਕ ਨਾਲ ਰੱਖੀ ਰੱਖਣਾ ਉਹਦੇ ਨਾਲ ਵੀ ਟਾਈਮ ਪਾਸ। ਪਰ ਹੌਲੀ ਹੌਲੀ ਜਦੋਂ ਬਰੀਡਿੰਗ ਲਈ ਬਾਹਰ ਨਿਕਲੇ ਹਾਂ, ਘੋੜਾ ਪਤਾ ਕਰਨ ਲੱਗ ਗਏ, ਘੋੜਾ ਪਤਾ ਕੀਤਾ, ਮੇਰਾ ਭਰਾ ਸੀ ਉਹਨੂੰ ਦੱਸਿਆ ਐਂ ਕਰਕੇ ਨੁਗਰਾ ਘੋੜਾ ਭਾਈ ਪੱਪੂ ਕੋਲ ਆਪਾਂ ਨੂੰ ਮਿਲੇ, ਹੌਲੀ ਹੌਲੀ ਉਹਨੇ ਦੱਸਣ ਲੱਗ ਗਿਆ ਵੀ ਇੱਥੇ ਇੰਨਾ ਕੁਛ ਐਵੇਂ ਆ, ਇੰਨੇ ਘੋੜੇ ਵਿਕਦੇ ਆ, ਤੁਹਾਡੇ ਕੋਲ ਬੱਚਾ ਹੋਊਗਾ, ਪਤਾ ਟ੍ਰੇਡ ਦਾ ਮਤਲਬ ਜਦੋਂ ਲਏ ਸੀ ਉਦੋਂ ਸੋਚ ਨਹੀਂ ਸੀ ਵੀ ਟ੍ਰੇਡ ਵੀ ਕਰਾਂਗੇ, ਪਰ ਉਹ ਹੌਲੀ ਹੌਲੀ ਬੱਚਿਆਂ ਤੱਕ ਆ ਗਏ, ਫਿਰ ਪਤਾ ਨਹੀਂ ਲੱਗਾ ਮੰਡੀਆਂ ਜਾਣ ਲੱਗ ਗਏ, ਸ਼ੋਅ ਅਟੈਂਡ ਕਰਨ ਲੱਗ ਗਏ, ਉੱਥੇ ਹੋਰ ਇੰਕਰੇਵਮੈਂਟ ਹੋਈ, ਤਾਂ ਮੈਨੂੰ ਦਿਲ ਕੀਤਾ ਯਾਰ ਆਹ ਘੋੜਾ ਲਿਆ ਮੈਂ ਬੱਚਾ। ਤਾਂ ਜਦੋਂ ਮਿਲਣ ਲੱਗ ਗਏ ਉਸ ਟਾਈਮ ਇੱਕ ਇਹੋ ਜਿਹਾ ਟਾਈਮ ਆ ਗਿਆ ਵੀ ਸਾਡੀ ਰਿਲੇਸ਼ਨ ਇਸ ਲਾਈਨ 'ਚ ਐਵੇਂ ਦੇ ਲੋਕਾਂ ਨਾਲ ਹੋਣ ਲੱਗ ਗਏ, ਤਾਂ ਉਹ ਇੱਕ ਅਲੱਗ ਅਡਿਕਸ਼ਨ ਹੋ ਗਈ ਮੈਨੂੰ ਚੰਗਿਆਂ 'ਚ ਉੱਠਣਾ। ਉੱਥੇ ਸਾਨੂੰ ਕਿਉਂਕਿ ਘੋੜਾ ਕੋਈ ਆਮ ਬੰਦਾ ਘੋੜਾ ਨਹੀਂ ਰੱਖਦਾ, ਘੋੜੇ ਰੱਖੂਗਾ ਬੜੀ ਉੱਚੀ ਸੋਚ ਦਾ ਮਾਲਕ ਰੱਖੂਗਾ ਜਿਹਦੇ ਅੰਦਰ ਮਤਲਬ ਪਿਆਰ ਹੋਊਗਾ ਜਾਨਵਰ ਪ੍ਰਤੀ, ਜਾਂ ਜਿਹਦੇ ਕੋਲ ਹੈਸੀਅਤ ਹੋਊਗੀ। ਕਈ ਵਾਰ ਜ਼ਰੂਰੀ ਨਹੀਂ ਪੈਸਾ, ਸਮਾਂ ਪਿਆਰ ਸਭ ਕੁਛ ਚਾਹੀਦਾ ਇਹਦੇ ਲਈ। ਤਾਂ ਉਹਦੇ 'ਚ ਅਸੀਂ ਚੰਗੇ ਲੀਡਰਾਂ ਨੂੰ ਮਿਲਣਾ, ਚੰਗੇ ਪੁਲਿਸ ਅਫਸਰਾਂ ਨੂੰ ਮਿਲਣਾ, ਚੰਗੇ ਅਧਿਆਤਮਿਕ ਲੋਕਾਂ ਨੂੰ ਵੀ ਮਿਲਣਾ, ਗੁਰੂਆਂ ਪੀਰਾਂ ਜਿਵੇਂ ਜਿਵੇਂ ਸੰਤ ਮਹਾਂਪੁਰਸ਼ਾਂ ਨੂੰ ਮਿਲਣਾ, ਅਤੇ ਚੰਗੇ ਮਤਲਬ ਹਰ ਤਰ੍ਹਾਂ ਦੇ ਲੋਕ ਬੰਦਿਆਂ ਨੇ ਇਸ ਤਰ੍ਹਾਂ ਮਤਲਬ ਮੇਰੀ ਮੇਲਜੋਲ ਵਧਣ ਲੱਗ ਗਿਆ ਘੋੜਿਆਂ ਨਾਲ। ਜਦੋਂ ਮੇਲਜੋਲ ਵਧਿਆ, ਘੋੜਿਆਂ ਨੂੰ ਮਿਲਣ ਲੱਗੇ, ਤਾਂ ਉਹ ਇੱਕ ਅਲੱਗ ਟਰੈਕ ਬਣ ਗਿਆ, ਮੇਰੀ ਜ਼ਿੰਦਗੀ ਦਾ ਪਾਰਟ ਬੀ ਬਣ ਗਿਆ। ਉਹਦੇ 'ਚ ਜਿਹੜੇ ਪਾਰਟ ਏ 'ਚ ਜਿੰਨੇ ਕਰੈਕਟਰ ਸੀ ਉਹ ਸਾਰੇ ਪਿੱਛੇ ਰਹਿ ਗਏ, ਅਤੇ ਪਾਰਟ ਬੀ 'ਚ ਇੱਕ ਨਵੀਂ ਸ਼ੁਰੂਆਤ ਮਿਲ ਗਈ, ਨਵੇਂ ਲੋਕ, ਨਵੀਆਂ ਚੀਜ਼ਾਂ, ਅਤੇ ਨਵੇਂ ਹੀ ਜਗ੍ਹਾ ਮਿਲ ਜਾਣਾ ਆਉਣਾ ਬਦਲ ਗਿਆ, ਸਾਰਾ ਸਮੀਕਰਨ ਹੀ ਬਦਲ ਗਿਆ ਸੋਚ ਦਾ। ਇੱਕ ਸੋਚ ਸੀ ਜਿਹਦੇ 'ਚ ਮੈਨੂੰ ਸੰਤੁਸ਼ਟੀ ਨਹੀਂ ਸੀ, ਮੈਨੂੰ ਨੀਂਦ ਨਹੀਂ ਆਉਂਦੀ ਸੀ, ਮੈਂ ਅਸੰਤੁਸ਼ਟ ਬੰਦਾ ਸੀਗਾ, ਠੀਕ ਆ, ਗੁੱਸੇ ਦੇ ਨਾਲ ਭਰੇ ਰਹਿਣਾ ਹਰ ਘੜੀ, ਠੀਕ ਆ, ਹਰ ਘੜੀ ਹਰ ਬੰਦੇ 'ਤੇ ਸ਼ੱਕ ਕਰਨਾ, ਨੈਗੇਟਿਵਨੈਸ ਨਾਲ ਭਰਪੂਰ।
ਉਹੀ ਇੱਕੋ ਦਮ ਸਮੀਕਰਨ ਐਸੇ ਚੇਂਜ ਹੋਏ ਵੀ ਪੋਜ਼ਿਟਿਵ ਹੋ ਗਏ, ਠੀਕ ਹੈ, ਚੰਗੇ ਲੋਕਾਂ 'ਚ ਉੱਠਣ ਪੈਣ, ਅਤੇ ਸਭ ਤੋਂ ਵੱਡੀ ਗੱਲ ਮਨ ਨੂੰ ਸ਼ਾਂਤੀ ਆਉਣ ਲੱਗ ਗਈ। ਸ਼ਾਂਤੀ ਕੀ ਹੈ, ਇੱਕ ਛੋਟੀ ਜਿਹੀ ਜ਼ਿੰਦਗੀ ਦਾ ਦਾਇਰਾ ਬਹੁਤ ਛੋਟਾ ਹੋ ਗਿਆ ਸੀ, ਜਿਹਦੇ 'ਚ ਸਿਰਫ ਮੈਂ ਅਤੇ ਮੇਰੇ ਮਤਲਬ ਮੇਰੇ 'ਚ ਫਾਰਮ ਤੱਕ ਸੀਮਿਤ ਰਹਿ ਗਏ ਸੀ, ਜਿੰਨਾ 'ਚ ਮੇਰੇ ਜਾਨਵਰ ਆ ਜਾਂਦੇ ਸੀ, ਮੇਰੇ ਕੋਲ ਕੁੱਤੇ ਸੀਗੇ, ਹੈ ਨਾ, ਖਰਗੋਸ਼, ਚਿੜੀਆਂ, ਬੱਤਕਾਂ, ਮੁਰਗੀਆਂ, ਘੋੜੇ, ਤਾਂ ਮੇਰੀ ਕੋਈ ਇੰਨੀ ਕੁ ਲਾਈਫ ਰਹਿ ਗਈ। ਕਿਉਂਕਿ ਮੈਨੂੰ ਜਾਨਵਰਾਂ 'ਚ ਇੱਕ ਚੀਜ਼ ਦੀ ਕੀ ਪੋਜ਼ੀਟਿਵ ਸਾਈਡ ਦਿਖੀ, ਇਹਨਾਂ 'ਚ ਨੈਗੇਟਿਵਨੈਸ ਨਹੀਂ ਹੈ ਕਿਤੇ, ਇਹ ਤੁਹਾਨੂੰ ਹਮੇਸ਼ਾ ਪੋਜ਼ੀਟਿਵਲੀ ਚਾਰਜ ਕਰਦੇ ਆ। ਮੈਨੂੰ ਨਾ ਕਈ ਵਾਰ ਲਾਈਫ ਦੇ ਸੰਦੇਸ਼ ਇਹਨਾਂ ਨੂੰ ਸਿੱਖਣ ਨੂੰ ਮਿਲਦੇ ਸੀਗੇ, ਜਦੋਂ ਮੈਂ ਦੇਖਣਾ ਵੀ ਹਾਂ ਇੱਕ ਘੋੜੇ ਨੇ ਬਰਥ ਦਿੱਤਾ ਬੱਚੇ ਨੂੰ ਤਾਂ ਉਹਦੀ ਮਮਤਾ ਕਿੰਨੀ ਆ। ਸਾਨੂੰ ਤਾਂ ਰੱਬ ਨੇ ਗਿਆਨ ਦਿੱਤਾ, ਅਤੇ ਮੈਂ ਤਾਂ ਉਹ ਨਸ਼ੇ ਦੌਰਾਨ ਆਪਣੇ ਬੱਚਿਆਂ ਤੋਂ ਵੀ ਦੂਰ ਹੋ ਗਿਆ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਬੱਚੇ ਕਿਵੇਂ ਪਾਲਣੇ ਆ, ਹੈ ਨਾ। ਅਤੇ ਜੇ ਮੈਂ ਕਬੂਤਰਾਂ ਨੂੰ ਦੇਖਣਾ ਵੀ ਇੱਕ ਕਬੂਤਰੀ ਬੈਠ ਕੇ ਬੱਚੇ ਲਈ ਬੈਠਿਆਂ ਕੋਲ ਬਹਿੰਦੀ ਸੀ, ਪਹਿਲਾਂ ਅੰਡਿਆਂ 'ਤੇ ਬੈਠੀ ਆ, ਦੂਜਾ ਚੋਗਾ ਲੈ ਕੇ ਆਉਂਦਾ ਸੀ, ਫਿਰ ਉਹ ਬਹਿੰਦਾ ਸੀ, ਕਬੂਤਰੀ ਜਾਂਦੀ ਸੀ, ਜਦੋਂ ਬੱਚੇ ਹੋ ਜਾਂਦੇ ਸੀ ਫਿਰ ਇੱਕ ਜਾਂਦਾ ਸੀ ਚੋਗਾ ਲੈ ਕੇ ਆਉਂਦਾ ਸੀ, ਉਹਨੂੰ ਦਿੰਦਾ ਸੀ, ਫਿਰ ਦੂਜੀ ਕਬੂਤਰੀ ਜਾਂਦੀ ਸੀ, ਤਾਂ ਕੀ ਉਹ ਪਤਾ ਲੱਗਾ ਵੀ ਜ਼ਿੰਮੇਵਾਰੀਆਂ ਕੀ ਹੁੰਦੀਆਂ। ਅਤੇ ਜੇ ਬੇਜ਼ਬਾਨ ਜਾਨਵਰਾਂ 'ਚ ਇੰਨਾ ਰੱਬ ਨੇ ਗਿਆਨ ਦਿੱਤਾ ਸਾਨੂੰ ਤਾਂ ਸਮਝ ਆ, ਤਾਂ ਮੈਂ ਉਹ ਚੀਜ਼ਾਂ ਫਾਰਮ ਤੋਂ ਉਹਨਾਂ ਚੀਜ਼ਾਂ ਨੂੰ ਸਿੱਖ ਕੇ ਮੇਰੀ ਜ਼ਿੰਦਗੀ ਦਾ ਇੱਕ ਸਮੀਕਰਨ ਹੀ ਚੇਂਜ ਹੋ ਗਏ ਸਾਰੇ। ਤਾਂ ਜਦੋਂ ਮੈਂ ਉਹਦੇ 'ਚ ਰਹਿਣ ਲੱਗਾ ਤਾਂ ਮਤਲਬ ਮੈਨੂੰ ਪਤਾ ਲੱਗਣ ਲੱਗਾ ਲਾਈਫ ਕੀ ਹੈ। ਤਾਂ ਮੈਂ ਸੱਚ ਦੱਸਾਂ, ਮੇਰੇ ਅੱਧੇ ਨਾਲੋਂ ਜ਼ਿਆਦਾ ਗੁਰੂ ਇਹ ਜਾਨਵਰ ਰਹੇ ਵੀ ਕਿਵੇਂ ਇਹਨਾਂ ਨੇ ਸਿਖਾਇਆ ਜ਼ਿੰਮੇਵਾਰੀਆਂ ਕੀ ਹੁੰਦੀਆਂ ਨੇ, ਪਿਆਰ ਕੀ ਹੁੰਦਾ ਆ, ਹੈ ਨਾ, ਤੁਹਾਡੀ ਲਾਈਫ ਕੀ ਹੁੰਦੀ ਹੈ। ਫਿਰ ਉਹ ਰਿਲੇਸ਼ਨਸ਼ਿਪਾਂ ਦੇ ਵਿੱਚ ਮੈਨੂੰ ਪਤਾ ਨਹੀਂ ਲੱਗਾ, ਡੇ ਬਾਏ ਡੇ, ਮਹੀਨੇ ਬਾਏ ਮਹੀਨੇ, ਸਾਲ ਬਾਏ ਸਾਲ ਮੇਰਾ ਇੱਕ ਜਮ੍ਹਾਂ ਹੀ ਚੇਂਜ ਹੋ ਗਿਆ, ਸਿਸਟਮ ਹੀ ਚੇਂਜ ਹੋ ਗਿਆ ਮੇਰੀ ਲਾਈਫ ਦਾ। ਫਿਰ ਬਿਜ਼ਨਸ 'ਚ ਆਉਣ ਲੱਗ ਗਏ, ਜਦੋਂ ਬੱਚੇ ਅੱਗੇ ਬਰੀਡਿੰਗ ਕਰਨ ਲੱਗੇ, ਬੱਚੇ ਵਿਕਣ ਲੱਗੇ, ਪਤਾ ਲੱਗਾ ਵੀ ਹਾਂ ਯਾਰ ਇਹਦੀ ਇੰਨੀ ਵੈਲਿਊ, ਇੰਨਾ ਹੁੰਦਾ, ਹੈ ਨਾ, ਕੁਛ ਆਉਣਾ ਜਾਣਾ ਸੀ, ਆਉਣ ਜਾਣ ਚੱਲ ਪੈਂਦਾ ਲਾਈਨ ਦਾ ਬੰਦੇ ਦਾ। ਪਰ ਫਰਕ ਕੀ ਆ, ਅੱਜ ਇੱਕ ਮੈਂ ਜਦੋਂ ਆਪਦਾ ਪਾਸਟ ਵਿਹਨਾ ਨਾ, ਪਿਛਲਾ ਵਿਹਨਾ, ਜੋ ਉਹ ਮਨਪ੍ਰੀਤ ਸੀ ਅਤੇ ਜਿਹੜਾ ਅੱਜ ਦੇ ਮਨਪ੍ਰੀਤ, ਬਹੁਤ ਅੰਤਰ ਆ, ਠੀਕ ਆ। ਉਹ ਇੱਕ ਮਤਲਬ ਲਾ ਲਓ ਕਦੀ ਵੀ ਪੈਸਾ ਬਹੁਤ ਸੀ, ਉਦੋਂ ਸ਼ੋਹਰਤ ਬਹੁਤ ਸੀ, ਬੱਤੀਆਂ ਸੀ, ਪੁਲਿਸ ਸੀ, ਨਾਲ ਗਨਮੈਨ ਮੁਲਾਜ਼ਮ ਹੁੰਦੇ ਸੀ, ਗੱਡੀਆਂ 'ਤੇ ਬੱਤੀਆਂ ਲੱਗੀਆਂ ਹੁੰਦੀਆਂ ਸੀ, ਪਰ ਉਹ ਰਿਸਪੈਕਟ ਅਤੇ ਪਿਆਰ ਨਹੀਂ ਸੀ ਜਿਹੜਾ ਅੱਜ ਉਹਨਾਂ ਸਾਰੀਆਂ ਚੀਜ਼ਾਂ ਤੋਂ ਬਿਨਾਂ ਇਕੱਲੇ ਨੂੰ ਮਿਲ ਰਿਹਾ। ਸਿਰਫ ਕਾਹਦੇ ਲਈ ਵੀ ਸਾਡੇ ਅੱਜ ਮੈਂ ਜਦੋਂ ਪਤਾ ਨਹੀਂ, ਮੈਨੂੰ ਅੱਜ ਤੱਕ ਇਹ ਸਮਝ ਨਹੀਂ ਲੱਗਾ ਵੀ ਇੰਨਾ ਪੈਸਾ ਡਾਲਰ ਸ਼ੋਹਰਤ ਛੱਡ ਕੇ ਅਤੇ ਅੱਜ ਸਿਰਫ ਇੱਕ ਘੋੜਿਆਂ ਦੇ ਨਾਂ ਨੇ, ਘੋੜਿਆਂ ਨਾਲ ਕਨੈਕਟਡ ਹੋਣ ਕਰਕੇ ਵੀ ਅੱਜ ਇੱਕ ਮੈਂ ਦੁਨੀਆ 'ਤੇ ਐਨੀਮਲ ਲਵਰ ਦੇ ਨਾਂ 'ਤੇ ਫੇਮਸ ਹੋ ਗਿਆ, ਹੈ ਨਾ। ਤਾਂ ਪਰ ਉਹ ਚੀਜ਼ ਨੂੰ ਕੀ ਆ, ਆਪਦੇ ਆਪ ਨੂੰ ਇਹ ਖੁਸ਼ੀ ਹੁੰਦੀ ਆ ਵੀ ਸ਼ੁਕਰਦਾਤਾ ਵੀ ਮੈਂ ਬਹੁਤ ਛੋਟੀ ਉਮਰ 'ਚ ਆਪਦੇ ਆਪ ਨੂੰ ਤਬਦੀਲ ਕਰ ਲਿਆ। ਤਾਂ ਮੈਂ ਅੱਜ ਦੇ ਟਾਈਮ ਜਦੋਂ ਦੇਖਦੇ ਹਾਂ ਵੀ ਆਹ ਗੈਂਗਸਟਰਾਂ ਦਾ ਆਹ ਹੱਲ ਹੋ ਰਿਹਾ ਜੀ, ਨਸ਼ੇ ਵਾਲੇ ਮਰ ਰਹੇ ਨੇ, ਤਾਂ ਮੈਂ ਉਸ ਟਾਈਮ ਸੋਚਦਾ ਹੁੰਦਾ ਵੀ ਜੇ ਮੈਂ ਮੇਰੇ ਵਰਗਾ ਬੰਦਾ ਵਾਪਸ ਆ ਸਕਦਾ ਤਾਂ ਕੋਈ ਵੀ ਬੰਦਾ ਜ਼ਿੰਦਗੀ 'ਚ ਵਾਪਸ ਆ ਸਕਦਾ, ਠੀਕ ਹੈ। ਮੈਂ ਤਾਂ ਹਮੇਸ਼ਾ ਇਹੀ ਗੱਲ ਕਹੂੰਗਾ, ਜੇ ਬੰਦੇ ਨੂੰ ਲੱਗਦਾ ਵੀ ਨਹੀਂ ਯਾਰ ਮੇਰੇ ਤੋਂ ਵਾਪਸੀ ਨਹੀਂ ਹੋਣੀ, ਘਰ ਵਾਪਸੀ ਹੋ ਜਾਂਦੀ ਆ, ਤੁਹਾਨੂੰ ਆਪਦਾ ਇੱਕ ਸਮੇਂ ਲਈ ਛੱਡਣਾ। ਅਰ ਜਦੋਂ ਜੇਲ੍ਹ ਸੀ ਮੈਨੂੰ ਇਹ ਸੀ, ਜਦੋਂ ਮੈਂ ਜੇਲ੍ਹ ਜਾਂਦਾ ਸੀ ਨਾ, ਮੈਨੂੰ ਲੱਗਦਾ ਸੀ ਉਦੋਂ ਵੀ ਤਾਂ ਸਾਰੇ ਸਮਾਜ ਤੋਂ ਡਿਸਕਨੈਕਟਡ ਸੀ, ਉਦੋਂ ਮੈਨੂੰ ਕਿਹੜਾ ਕੋਈ ਮਿਲਣਾ ਹੁੰਦਾ ਸੀ, ਅਤੇ ਜੇ ਮੈਂ ਘਰ ਟਿਕ ਕੇ ਬੈਠਾ ਜਦੋਂ ਤਾਂ ਉਦੋਂ ਵੀ ਮੈਂ ਇਹੀ ਚੀਜ਼ ਰੱਖੀ ਵੀ ਯਾਰ ਮੈਂ ਜੇਲ੍ਹ 'ਚ ਵੀ ਤਾਂ ਇਕੱਲਾ ਹੀ ਸੀ ਨਾ, ਉੱਥੇ ਕੌਣ ਸੀ, ਸਮਝ ਲਓ ਮੇਰੇ ਕੋਲ ਮੋਬਾਈਲ ਨਹੀਂ ਹੈ, ਡਿਸਕਨੈਕਟ ਕਰ ਲਿਆ ਸੀ ਆਪਦੇ ਆਪ ਨੂੰ 6 ਮਹੀਨੇ ਲਈ, ਉਹਦੇ ਦੁਆਲੇ ਆਪਦਾ ਜੋੜ ਲਈ ਜ਼ਿੰਦਗੀ। ਜਦੋਂ ਅਸੀਂ ਸੈਂਟਰਾਂ ਜਾਂਦੇ ਸੀ ਉਦੋਂ ਵੀ ਤਾਂ ਇਹੀ ਹੁੰਦਾ ਸੀ ਨਾ ਕਿ ਕੋਈ ਨਹੀਂ ਮਿਲਦਾ ਸੀ, ਕੋਈ ਨਹੀਂ ਸੀ ਯਾਰ ਦੋਸਤ, ਕੁਛ ਨਹੀਂ ਸੀ, ਉਦੋਂ ਵੀ ਤਾਂ ਸਮਾਜ 'ਚ ਟੁੱਟਦੇ ਸੀ। ਤਾਂ ਮੈਂ ਉਹੀ ਚੀਜ਼ ਜਦੋਂ ਸੋਚ ਕੇ ਘਰ 6 ਮਹੀਨੇ ਬੈਠਾ ਨਾ ਤਾਂ ਉਹ 6 ਮਹੀਨਿਆਂ ਨੇ ਜ਼ਿੰਦਗੀ ਦਾ ਸਮੀਕਰਨ ਬਦਲਦੇ, ਅਤੇ ਹੌਲੀ ਹੌਲੀ ਡੇ ਬਾਏ ਡੇ ਡੇ ਬਾਏ ਡੇ ਮੈਨੂੰ ਨਹੀਂ ਪਤਾ ਅੱਜ ਆਹ ਮੁਕਾਮ ਆ, ਅੱਜ ਪਰਮਾਤਮਾ ਨੇ ਇੱਜ਼ਤ ਵੀ ਬਖਸ਼ੀ ਆ, ਪਿਆਰ ਵੀ ਆ, ਸਭ ਕੁਛ ਦੇਤਾ ਰੱਬ ਨੇ ਆਪਾਂ ਨੂੰ, ਠੀਕ ਆ। ਤਾਂ ਮੈਂ ਹਮੇਸ਼ਾ ਹੀ ਮੈਂ ਮੇਰੇ ਕੋਲ ਜਿੰਨੇ ਵੀ ਆਉਂਦੇ ਮੈਨੂੰ ਸਿਖਾਉਂਦਾ ਵੀ ਇਹ ਦੇਖਣ ਨੂੰ ਬਹੁਤ ਚੰਗਾ ਲੱਗਦਾ ਜਦੋਂ ਪਿੱਛੇ ਲੱਗਦਾ ਗੈਂਗਸਟਰ ਸ਼ਬਦ ਲੱਗਦਾ, ਜਦੋਂ ਪਿੱਛੇ ਲੱਗਦਾ ਵੀ ਹੈ ਨਾ ਘੈਂਟ ਬੰਦਾ ਬਦਮਾਸ਼ ਲੱਗਦਾ ਆ, ਇਹ ਦੇਖਣ ਲਈ ਚੰਗੇ ਨੇ, ਪਰ ਕੀ ਆ ਇਹਦੇ ਮਗਰ ਕੀ ਹੁੰਦਾ ਹੁੰਦਾ, ਤੁਹਾਡੇ ਮਾਂ ਬਾਪ ਹਰ ਘੜੀ ਤਰਾਸ ਤਰਾਸ ਕਰਦੇ ਆ, ਤੁਹਾਡੀ ਵਾਈਫ ਤੁਹਾਡੇ ਲਈ ਤਰਾਸ ਤਰਾਸ, ਤੁਹਾਨੂੰ ਟੈਨਸ਼ਨ ਰਹਿੰਦੀ ਹੈ, ਤੁਹਾਡੇ ਬੱਚਿਆਂ ਨੂੰ ਨਹੀਂ ਪਤਾ ਵੀ ਸਾਡੇ ਸਿਰ ਦਾ ਬਾਪ ਕਿੰਨੀ ਦੇਰ ਰਹੇਗਾ ਕਿੰਨੀ ਦੇਰ ਨਹੀਂ, ਇਹ ਵੇਖਣ ਦੀਆਂ ਗੱਲਾਂ ਨੇ। ਜੇਲ੍ਹ 'ਚ ਕੋਈ ਮੁਲਾਕਾਤ ਵੀ ਨਹੀਂ ਆਉਂਦਾ ਹੁੰਦਾ, ਫਿਰ ਜੇਲ੍ਹ 'ਚ ਕੋਈ ਮਗਰ ਪਿੱਛੇ ਵੀ ਨਹੀਂ ਆਉਂਦਾ, ਠੀਕ ਆ। ਹਰ ਬੰਦਾ ਫਿਰ ਆਪਦੇ ਫੋਨ ਵੀ ਲੋੜ ਪੈਣ 'ਤੇ ਫੋਨ ਵੀ ਬੰਦ ਹੋ ਜਾਂਦੇ ਨੇ, ਸਭ ਕੁਛ ਹੋ ਜਾਂਦਾ, ਠੀਕ ਆ। ਤਾਂ ਉਸ ਟਾਈਮ ਪਤਾ ਲੱਗਦਾ, ਪਰ ਕਈ ਵਾਰ ਬੰਦਾ ਕਹਿੰਦਾ ਯਾਰ ਅਸੀਂ ਇੰਨਾ ਨਿਕਲ ਕੇ ਵਾਪਸ ਨਹੀਂ ਆ ਸਕਦੇ। ਹਰ ਬੰਦੇ ਦੀ ਘਰ ਵਾਪਸੀ ਹੈਗੀ ਆ, ਤੁਸੀਂ ਵਾਪਸ ਪੁੱਟਣਾ ਚਾਹੋ, ਪਰ ਮੈਂ ਤਾਂ ਇਹ ਕਹੂੰਗਾ ਵੀ ਸ਼ੁਰੂਆਤ ਹੀ ਨਾ ਕੀਤੀ ਜਾਵੇ। ਜਿੰਨੇ ਜੇ ਤੁਸੀਂ ਸੋਚੋਗੇ, ਇਹ ਵੇਖਣ ਦੇ 4 ਚੰਦ ਲੱਗਦੇ ਆ ਵੀ ਆਪਾਂ ਨੂੰ ਵੀ ਬਹੁਤ ਸੋਹਣੀ ਚੀਜ਼ ਆ, ਬਹੁਤ ਵਧੀਆ ਲੱਗਦਾ, ਸ਼ਬਦ ਬੜੀ ਘੈਂਟ ਆ, ਬੜੀ ਇੱਜ਼ਤ ਆ, ਇਹ ਸਾਰੀ ਸੋਸ਼ਲ ਮੀਡੀਆ ਦੀ ਸ਼ੋਹਰਤ ਆ, ਹੋਰ ਕੁਛ ਨਹੀਂ ਆ। ਘਰ ਉੱਜੜ ਜਾਂਦੇ ਆ, ਜ਼ਮੀਨਾਂ ਵਿਕ ਜਾਂਦੀਆਂ ਨੇ, ਦੁਸ਼ਮਣੀਆਂ ਪੈ ਜਾਂਦੀਆਂ ਨੇ, ਤੁਹਾਡੇ ਅੰਦਰ ਆਤਮ ਸ਼ਾਂਤੀ ਨਹੀਂ ਰਹਿੰਦੀ ਤੁਹਾਡੇ ਕੋਲ, ਤੁਸੀਂ ਇੰਨੇ ਅਸੰਤੁਸ਼ਟ ਹੋ ਜਾਂਦੇ ਹੋ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਸੀਂ, ਤੁਹਾਨੂੰ ਸੁਸਾਈਡ ਕਰਨ ਨੂੰ ਜੀ ਕਰੂਗਾ। ਮੈਂ ਖੁਦ ਕਈ ਵਾਰ ਮੇਰੇ ਮਨ 'ਚ ਆਉਂਦਾ ਸੀ ਯਾਰ ਸੁਸਾਈਡ ਕਰ ਲੈ ਉਹ ਜ਼ਿੰਦਗੀ ਨਾਲੋਂ, ਪਰ ਹੁਣ ਅੱਜ ਫੀਲ ਕਰਦਾ ਹਾਂ ਵੀ ਸ਼ੁਕਰ ਹੈ ਮਹਾਰਾਜ, ਤੁਮ
समझ आनी चाहिए भी मैनूं मौका मिल गया। पहला तो मैं यही कहूँगा भी कोई बंदा इस लाइन फड़े ही ना, पर जे फड़ चुके हो तो हर चीज़ की वापसी है, ठीक है ना। तो मैं अज खुशी होंगी है जो मैं कोई प्यार मैं मिलन आते हैं लोग दूरों दूरों आते हैं, कई बार लोग फोटो खिचाते हैं, तो किस की बदौलत? वह घोड़े की बदौलत, ठीक है। घोड़े की ने, मैं नहीं कहता शौक कोई भी पाल लो, घोड़ों का पाल लो, कुत्तियां का पाल लो, तुम किसी जानवर का पाल लो, ठीक है। तुहानू की उन्होंने तुहाडे नाल अननैचुरल अनएक्सपैक्टेड करनिया ने तो दिमाग डिवर्ट रहा। मैं तकरीबन 14-15 साल सकैट्रिक मेडिसिन खाँदा रहा है ना, भी खरे मेरे घरदों ने भी ठीक भी खरे मानसिकता करके, पर पिछले किन्ने 2-3 साल हो चले मैनू नहीं लगता मैं टैबलेट मैं कभी भी कोई मेडिसिन खाधी हुई, क्यों? इतने रेंदे पॉजिटिव वाइब्स ने, पॉजिटिव वैदर आ, पॉजिटिव हर चीज़ सोच पॉजिटिव आ, तो जो इन्होंने वेखी तो सारिया बीमारियां दूर हो गई। तो मैं तो सारे यही कहूँगा भी तुम आपकी लाइन चेंज कर लो, पहली गल सिलेक्ट ना करो पर चेंज करके तो इस चीज़ को अडोप्ट करो। मैं तुम्हें ये दसदा भी मैं एक लाइफ का एक पड़ा ऐसा देखा भी जदों मैं डॉक्टर ने मेरे घरदे जवाब देने लग गए भी ये बंदा जिंदगी भर नशा नहीं छड़ सकता, ठीक है। मेरे बिजली के करंट 3 बार मेरे ECT हुई ने, मेरे लुधियाने CMC हॉस्पिटल जाके मैं मतलब लगना करना ट्रीटमेंट होना दिमाग का भी मैं अपसैट हो गया, डिप्रैशन का इन्ना लैवल डाउन हो गया सी, ठीक है। नशे च घत रहना हर घड़ी, ठीक है, उत्तों दुश्मनियाँ होनी, ठीक है। पर समीकरण ये भी मैनू मतलब मैं खुद को अंदरों आता भी तू सुसाइड कर ला, खत्म कर ला तेन। पर मैं यही आवाज़ दिना, यही चीज़ जिंदगी दसदा भी जेड़े बंद ने मेरे ना समा बतीत किया मैं जानते हैं उन्होंने पता भी मैं किड़े दौर च निकलिया, ठीक है। ये सब देखण दे एक चानण ने मान लो एक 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 ना ये वेखन सोहनी लगती लाइफ, गैंगस्टर की लाइफ, नशेबाज की लाइफ, एक स्टार टाइप लाइफ भी बंदा चार बंदे मगर ने असलाया जो गाण आप वेने अजक यार तेरा फलाना या ये गाण ये सिर्फ विखावा आ, जदों तुसीं प्रैक्टिकली जाते हो तो घर के हालात कुछ होर होंगे, तो माँ बाप तरशना तो रोंदते रहने, उन्होंने हर कड़ी टेंशन रही जो गड्डी चक्के बाहर निकलता सी ना कि खरे मुड़ेगा कि नहीं मुड़ेगा, वाइफ नूं आपदी हुंदी सी पता नहीं मेरे सिर ते रहना कि नहीं रहना, बच्चों का है ना की बनूगा की नहीं, क्योंकि जे रोकते सी तो मैं उन्होंने गल पैंदा सी कि मैनूं रोको ना, है ना। तो कई बार ऐसा समा आया भी मैं जिन्ना मगर लड़िया वो लोगों ने मुड़ के मेरी सार भी नहीं पुछी, जिन्हें दी मैं पिट बनता सी, जिन्हें मैं बाहां बनता सी आप कह दें, जिन्हें मैं लड़िया झगड़िया सब कुछ किया, जदों मैं माड़ा जिहा ट्रैक तो बाहर उन्होंने मेरे फोन चकने बंद करते, मेरे घरदियां नाल गल करनी बंद करती, ठीक है। वो सब चंगे दे यार से उस टाइम दे यार से, जदों माड़ा समा आया एक बंदा मेरे नाल ना खड़ा उस टाइम, ठीक है। तो खड़े कौन? परिवार खड़ा सी या कुछ गिणती दे सीगे जिहड़े मेरे नाल जिन्होंने आपदा जिंदगी बतीत करनी सी मेरे नाल, अज भी मेरे नाल ने दिखिया मैनू, ठीक है। पर होया की आ उस तो बाद जो मेरा एन मैं बंदा कहिंदा ना, एक बंदा कहिंदा मैं पत्थर चट गया, मैं कहिंदा मैं पत्थर दे उत्ते लगा छोरा चट के वापस आया, एक बंदा होंदा ना भी मच्छी पत्थर पत्थर चट के वापस आ जाती, मैं कहना पत्थर के उत्ते जिवें हरा छोरा लग जाता ना कई असी चट चट के सानू इसी थले भी लभो, पर वह परमात्मा रख गया। मैं तुहानू इको अपील करदा वार वार ही कहना, ये सिर्फ देखण दे चन ने, इहदे च घर बर्बाद हो जांदा, तुसीं शरीरिक बर्बाद हो गए, तुसीं अध्यात्मिक बर्बाद हो जाओगे, तुसीं मानसिकता च बर्बाद हो गए, तुहाडीआं तीनों चीज़ां खत्म हो जांदियां, शरीर मानसिकता ते अध्यात्मिकता तीनों खत्म हो जांदी, जीरो हो जांदा बंदा। पर चाहो तो मैं फिर ये भी कहूँगा उस वापसी भी हैगी, वापसी हैगी है तो की है, तुसीं आपदी लाइफ नूं चेंज करो, डिवर्ट करो, वो कुछ लभो, माध्यम लभो, आपदा शौक जगाओ, अंदर हॉबी जगाओ, तो किसी प्रकार की भी हॉबी हो सकती है तो बहुत वधिया जिहड़ी चीज़ है जिहड़ी परमेश्वर नाल जुड़न वाला, तुसीं कुदरत नाल जुड़ जाओ, कुदरत च पेड़ पौधे जानवर ने, नाले परमात्मा की सेवा आ, नाले तुसीं आपदे आप जो चेंज करते हो तुहानू नहीं पता तुसीं मतलब तुहानू खुद नूं अंदरों ही परिवर्तन आउण लग जूगा, तुहानू पता भी नहीं लगना तुसीं किवें चेंज हो गए, तो इहनू समझदिआं बहुत टाइम लगता। तो जदों मैं अपने अपने परिवर्तन वेखना तो मैनूं लगता कोई भी जिंदगी च बंदा मुड़ सकदा, तो जिहड़े नवें ने जिहड़े नवें एजेस च ने जिन्हां नूं चंगे लगदी है लाइन या चंगा लगता तो मेरी भरा बन के उन्हां नूं अपील आ, ठीक है। फिर वार वार इक्को गल भी तुसीं इस चीज़ नूं छड्डो, इस दे अंदर कुछ नहीं हैगा, ठीक है। तो जदों फिर पछतावा करके कोई फायदा नहीं होना, क्योंकि निकलते भी दसा चो एक ही है, फिर हर कोई निकल नहीं सकता। अगर कहें जे कहे जमें मैं मैनू वेख के तो कम से कम सबक ले लो, ठीक है ना, तो मैं कुछ नहीं खट्टिया, जे मैं अच्छे नशा ना करता हूँ या लाइन च ना हूँ शायद बहुत व्डा एक पंजाब का लीडर हूँ, शायद पंजाब का कि मैं पता नहीं किड्डा बिजनेसमैन हूँ, ठीक है। पर मैं कुछ नहीं खट्टिया, मैं ही अपील तुहानू वीडियो के दादे में करदा भी आपदे आप नूं परिवार नूं समर्पित करो, समाज नूं समर्पित करो, तो एक सोहनी लाइफ जिओ, तो बाकी सारा तुहाडे सामने ही।